हेलो स्टूडेंट्स, आपां काव कथा संवेदना दा पाठ अठवां बाकी सब सुख सांद है दा पार्ट वन कर चुके हाँ। आओ जरा अगला पार्ट स्टार्ट करने तो पहला पिछे एक बारी झात मारीे कि इस कहानी विच की कुछ होया से। इस कहानी दा मुख पात्र सी मोहन, जो कि चिट्ठियां लिखिया करता सी ते सारे पिंड वाले आके उस तो चिट्ठियां लिखवाते सी। कुड़ियां अलग चिट्ठियां लिखवादियां सी, बुढ़िया अपनी चिट्ठियां विच अलग रोले रोने रोंदियां सी। कदे कदे तां उह थक भी जांदा सी कि वी सारे लोग मेरे तो दुख दियां चिट्ठियां क्यों लिखवाते हैं। पर सारे लोग चाहते सी कि साढ़े सारे भेद बने रहन इको ही बंदे कोल, चाहे होर भी बच्चे पंजवीं जमात विच हो गए सी, पर सारे बंदे मोहने तो ही चिट्ठी लिखवाते सी। ते उन्हों कई बारी महात्मा बुद्धि फिलासफी याद आ जाती सी कि ये संसार तां दुनिया दुखों का घर है, ये पिंड वाले लोग भी बहुत दुखी हैं जो अपने चिट्ठियों विच दुख मेरे तो लिखवाते हैं। आओ बच्चों देखते हैं आपां अगे कहानी विच की वापरदा है। अजे परसों की गल है, जागर दी फौजी मां हर कोर मैनू अपने घर ले जाण लई आई। पहला तां मैं टाल मटोल करदा रहा। सो हुण उह दस रहा मोहना कि परसों की गल है, जिहड़ा एक जागर फौजी है उहदी मां हर कौर, उहदा नां सी बच्चों हर कौर, उहदे पुत दा नाम है जागर। ਉਹ ਘਰੇ ਆਈ ਸੀ। ਪਹਿਲਾਂ ਤਾਂ ਮੈਂ ਟਾਲ ਮਟੋਲ ਕਰਦਾ ਰਿਹਾ, ਟਾਲ ਮਟੋਲ ਕਰਨਾ ਬਹਾਨੇ ਲਾਉਂਦਾ ਰਿਹਾ, ਪਰ ਜਦੋਂ ਉਹਦੀਆਂ ਅੱਖਾਂ ਭਰ ਆਈਆਂ ਤਾਂ ਮੈਂ ਨੀਵੀਂ ਪਾ ਲਈ ਤੇ ਉਹਦੇ ਪਿੱਛੇ ਪਿੱਛੇ ਤੁਰ ਪਿਆ। ਤੇ ਜਦੋਂ ਇਸਨੇ ਦੇਖਿਆ ਕਿ ਬੁੱਢੀ ਮਾਂ ਰੋਣ ਲੱਗ ਪਈ ਹੈ, ਜਦੋਂ ਮੈਂ ਉਸਨੂੰ ਮਨਾ ਕਰ ਦਿੱਤਾ, ਬਹਾਨਾ ਲਾਇਆ ਕਿ ਮੈਂ ਚਿੱਠੀ ਨਹੀਂ ਲਿਖ ਸਕਦਾ, ਤਾਂ ਉਹਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਮੈਂ ਉਹਦੇ ਪਿੱਛੇ ਪਿੱਛੇ ਤੁਰ ਪਿਆ। अपने घर जाके उन्हें बाहरले दरवाजे कोल मेरी खातर पीढ़ी डा दित्ती। पीढ़ी बेटा छोटा जिहा स्टूल हुंदा है, पिंडां विच अक्सर ये पीढ़ी हुंदी है, पीढ़ी ते बह के बाहर गल्लां बातां करदे हन। वह पीढ़ी ते उन्हूं बिठा लिया, मैं चुप करके बैठ गया। वह उठ के काढ़नी चो दुध का गिलास भर लियाई। सो काढ़नी विचों एक वड्डे जे बर्तन विच दुध कढ़दा रहिंदा है, तंदूर की तरह उहदे विच पिया हुंदा, एक बर्तन विच पा के मिट्टी के भांडे विच, ते उह दुध कढ़ी जांदा है ते सवेरे उहदी लस्सी बनाई जांदी है। ते उह दुध कढ़ कढ़ के लाल होया हुंदा है, विच मलाई सारी आई हुंदी है। वह उहदी खातरदारी करना चाहुंदी सी कि वह मेरे वास्ते मेरे घर आया चिट्ठी लिखण लई, उहदे लई गर्म दुध का गिलास लैके आई। मैं बड़ी ना नुक्कर कीती पर उस कहा, पी लै पुत, किहड़ा आपां मुल लिआंदा कि तो। वह कहने, कोई नहीं पुत पी लै, अपने तो घरें मझां रखियां हुई ने, आपां किहड़ा बाजारों लैके आए हाँ। सुख नाल दो लवेरियां खड़ियां ने घर च, लवेरियां हो गई दुध देन वालियां मझां। वह कहंदियां, दो लवेरियां खड़ियां ने, आपां नूं कोई दी तोड़ नहीं है, बेशक लै जाया कर वेले क वेले लोड़ पै जावे कदे। वह कहंदी भी जे तैनूं कदे वेले क वेले लोड़ पै जाया करे, तू साडे कोलों आके दुध लै जाया कर, असीं पुत तेरा हक नहीं रखदे। सो हक ना रखने की गल कित्थे आई है बच्चों, कि जे मैं तेरे तो चिट्ठी लिखा रही हाँ तो असी भी तेरे किसी ना किसी जेड़े काम आ सकते हाँ जरूर आवेंगे, बस चिट्ठी दे बोल जरा चंगे लिख देवी। हुण सब नूं यही हुंदा है कि भी जो साढ़े दिल की गल है उहदे बोल इहो जे लिखे कि पढ़न वाला सुन के उहदे उत्ते बहुत असर होए। आल है फड़ काट, काट हो गया बच्चों चिट्ठी लिखण वाला, पोस्ट कार्ड हो गया। उन्हें कांसी की थाली ते रख के पोस्ट कार्ड मैनू फड़ा दिता। सो एक थाली दे उपर रख दिता, थाली हो गया वड्डी प्लेट हो गई, उहदे विच रख के उन्हें मैनू फड़ा दिता क्लिपबोर्ड की जगह ते, ताकि उत्ते रख के सपोर्ट मिल सके ते चिट्ठी लिख सके। पहला दुध की कुट भर लै पुत, बै भर जू, बै हुंदी है बच्चों बाए, जदों कोई पिया पिया खाना बहुत देर तक पिया रहे बासी हो जाए उस बै हो जाती है। वह कहंदी, पहला तू दुध पी लै, मैं गर्म गर्म लैके आई हाँ। उन्हें पित्तल के गिलास वाले इशारा करते कहा, उन्हें पित्तल के गिलास वाले इशारा करते कहा कि पुत तू पहला दुध पी लै। मैं संगद्या संगद्या गिलास मूँह ला लिया। सो बेबे बहुत जिद कर रही थी, उन्हें जल्दी जल्दी गिलास मूँह ला लिया, पर एकदम मूँह तो ला लिया, गरम गरम दुध ने मेरी जीभ, गरम गरम गिलास ने मेरे बुल फूक दिते। सो दुध गरम सी, स्टील का गिलास भी गर्म हो गया सी, ते कहना मेरी जीभ फुक गई। मैनू बुढ़ी ते बहुत गुस्सा आया, तो उसनू बहुत गुस्सा आया क्योंकि पहले ही वह टाल मटोल कर रहा सी, ते हुण गरम गरम दुध करके उहदी जीभ सड़ गई, ते उहनू बड़ा गुस्सा आया। मेरी जीभ अजे भी जलू जलू कर रही सी, तो कहना मेरी हजे भी जीभ बहुत जलन विच हो रही सी, ते इह गुस्सा हर कौर ने भी देख लिया सी। सो हर कौर घबरा भी गई कि मुंडा नाराज ही ना हो जाए। मेरे गुस्से नूं भांप के बुढ़ी भी डर जे गई,
ਉਹਨੇ ਦੁੱਧ ਫੈਂਟ ਫੈਂਟ ਪਾਣੀ ਵਰਗਾ ਕਰ ਦਿੱਤਾ ਜਿਹੜਾ ਮੈਂ ਇੱਕੋ ਸਾਹ ਪੀ ਗਿਆ ਤੇ ਬੁੜੀ ਹੁਣ ਡਰ ਗਈ ਉਹ ਅੰਦਰੋਂ ਗਈ ਫੈਂਟ ਫੈਂਟ ਕੇ ਮਤਲਬ ਦੁੱਧ ਨੂੰ ਠੰਡਾ ਕਰ ਦਿੱਤਾ ਬਿਲਕੁਲ ਪਾਣੀ ਵਰਗਾ ਕਰ ਲਈ ਤੇ ਕਹਿੰਦਾ ਮੈਂ ਇੱਕੋ ਸਾਹ ਦੇ ਵਿੱਚ ਇੱਕੋ ਵਾਰ ਵਿੱਚ ਪੀ ਗਿਆ ਅੰਦਰੋਂ ਥਮਲੇ ਓਲਿਓ ਕਿਸੇ ਦੀ ਹਾਏ ਹਾਏ ਦੀ ਆਵਾਜ਼ ਆਈ ਥਮਲਾ ਹੋ ਗਿਆ ਬੱਚਿਓ ਪਿੱਲਰ ਜਿਹੜੀ ਇੱਕ ਸਪੋਰਟ ਦਿੱਤੀ ਹੁੰਦੀ ਹੈ ਘਰ ਦੇ ਵਿੱਚ ਉਹਦੇ ਪਿੱਛੋਂ ਕਹਿੰਦਾ ਕਿਸੇ ਦੀ ਨਾ ਰੋਣ ਦੀ ਆਵਾਜ਼ ਕਿਸੇ ਦੀ ਉੱਚੀ ਹਾਏ ਹਾਏ ਦੀ ਆਵਾਜ਼ ਆ ਰਹੀ ਸੀ ਪੁੱਛਣ ਤੇ ਪਤਾ ਲੱਗਿਆ ਕਿ ਉਹ ਕਰਤਾਰੋ ਸੀ ਹਰਕੌਰ ਦੀ ਨੂੰਹ ਸੋ ਬੱਚੇ ਉਹਦੀ ਅੱਗੇ ਡਾਟਰ ਇਨ ਲਾ ਨੂੰਹ ਹੋ ਗਈ ਉਹਦੀ ਅੱਗੇ ਨੂੰਹ ਸੀਗੀ ਉਹਦੇ ਮੁੰਡੇ ਦੀ ਘਰ ਵਾਲੀ ਸੀ ਇਸਨੇ ਪਰਸੋਂ ਪੁੱਤ ਜੰਮਿਆ ਸੀ ਅੰਦਰ ਮੰਜੇ ਤੇ ਪਈ ਉਹ ਕਰਾ ਰਹੀ ਸੀ ਪਰਸੋਂ ਉਹਦੇ ਘਰੇ ਜਾਣੀ ਕਿ ਹਰਕੌਰ ਦੇ ਘਰੇ ਪੋਤਾ ਹੋਇਆ ਸੀ ਤੇ ਉਹ ਜਿਹੜੀ ਉਹਦੀ ਨੂੰਹ ਸੀ ਉਹ ਅੰਦਰ ਪਈ ਕਰਾ ਰਹੀ ਸੀ ਤੜਫ ਰਹੀ ਸੀ ਉਹਨੂੰ ਪਰਸੋਂ ਤੋਂ ਹੀ ਦਰਦ ਹੋ ਰਿਹਾ ਸੀ ਜਿਹੜਾ ਅਜੇ ਤੱਕ ਨਹੀਂ ਸੀ ਟਿਕਿਆ ਬੁੜੀ ਨੇ ਹੌਂਕਾ ਭਰ ਕੇ ਕਿਹਾ ਪੁੱਤ ਮੋਹਣਿਆ ਜਰਾ ਚੰਗੀ ਤਰ੍ਹਾਂ ਲਿਖੀ ਚਿੱਠੀ ਜਿਹਨੂੰ ਪੜ੍ਹ ਕੇ ਮੁੰਡਾ ਫੌਜ 'ਚੋਂ ਨਾਮ ਕਟਾ ਆਵੇ ਸੋ ਬੱਚੋ ਜਾਗਰ ਜਿਹੜਾ ਫੌਜੀ ਸੀ ਉਹ ਫੌਜ 'ਚ ਹੈ ਉਹਦੀ ਘਰਵਾਲੀ ਦੇ ਇੱਕ ਬੱਚਾ ਹੋਇਆ ਸੀ ਜਿਹੜੀ ਅੰਦਰ ਦਰਦ ਨਾਲ ਕਰਾ ਰਹੀ ਹੈ ਅਤੇ ਉਹਦੀ ਮਾਂ ਚਿੱਠੀ ਲਿਖਾ ਰਹੀ ਹੈ ਅਤੇ ਉਹਦੀ ਮਾਂ ਆਪਣੇ ਪੁੱਤ ਜਾਗਰ ਨੂੰ ਫੌਜੀ ਨੂੰ ਚਿੱਠੀ ਲਿਖਾ ਰਹੀ ਹੈ ਕਿ ਐਸੀ ਕੈੜੀ ਜਿਹੀ ਚਿੱਠੀ ਲਿਖ ਜਿਹਨੂੰ ਪੜ੍ਹ ਕੇ ਮੇਰਾ ਮੁੰਡਾ ਫੌਜ 'ਚੋਂ ਨਾਮ ਕਟਾ ਕੇ ਆ ਜਾਏ ਬੱਚੇ ਉਹ ਅਕਸਰ ਕੁਸ਼ਚਨ ਹੁੰਦਾ ਹੈ ਕਿ ਹਰਕੌਰ ਕਿਉਂ ਚਾਹੁੰਦੀ ਸੀ ਕਿ ਉਹਦਾ ਮੁੰਡਾ ਫੌਜ 'ਚੋਂ ਨਾਮ ਕਟਾ ਕੇ ਆ ਜਾਵੇ ਇਹਦੇ ਵਿੱਚ ਸਾਰੇ ਆਪਾਂ ਉਹਦੇ ਹਰਕੌਰ ਦੇ ਦੁੱਖਾਂ ਦੀ ਗੱਲ ਕਰਾਂਗੇ ਅਸੀਂ ਬਹੁਤ ਦੁਖੀ ਹਾਂ ਪੁੱਤ ਉਹਦੀਆਂ ਅੱਖਾਂ ਫੇਰ ਭਰ ਆਈਆਂ ਮੇਰਾ ਵੀ ਦਿਲ ਬੜਾ ਖਰਾਬ ਜਿਹਾ ਹੋ ਗਿਆ ਮੈਂ ਆਪਣੇ ਵੱਲੋਂ ਰਾਜੀ ਖੁਸ਼ੀ ਲਿਖੀ ਉਹਦੀ ਰਾਜੀ ਖੁਸ਼ੀ ਪੁੱਛੀ ਅਤੇ ਫਿਰ ਸਵਾਲੀ ਨਜ਼ਰਾਂ ਨਾਲ ਬੁੜੀ ਵੱਲ ਵੇਖਣ ਲੱਗ ਪਿਆ ਸੋ ਪਹਿਲਾਂ ਚਿੱਠੀ 'ਚ ਲਿਖਦੇ ਹਾਂ ਆਪਾਂ ਕਿ ਮੈਂ ਠੀਕ ਠਾਕ ਹਾਂ ਤੁਹਾਡੀ ਖੁਸ਼ੀ ਰੱਬ ਕੋ ਅੱਗੋਂ ਨੇਕ ਚਾਹੁੰਦੇ ਹਾਂ ਇਹ ਲਿਖ ਕੇ ਕਹਿੰਦਾ ਮੈਂ ਕਿਹਾ ਵੀ ਚੱਲ ਹੁਣ ਅੱਗੋਂ ਮੈਨੂੰ ਦੱਸੇਗੀ ਬੁੱਢੀ ਦੱਸੇਗੀ ਕਿ ਅੱਗੇ ਕੀ ਲਿਖਣਾ ਹੈ ਅੱਗੇ ਉਹ ਕਹਿੰਦੀ ਲਿਖ ਪੁੱਤ ਬਈ ਉਹਦਾ ਬਾਪੂ 5ਵੀਂ ਤਰੀਕ 'ਤੇ ਜਾ ਆਇਆ ਹੈ ਇਸ 15 ਦੀ ਫਿਰ ਪੇਸ਼ੀ ਪੈ ਗਈ ਹੈ ਸੋ ਉਹਨਾਂ ਦਾ ਜਿਹੜਾ ਕੇਸ ਚੱਲਦਾ ਹੈ ਅਤੇ ਉਹਨੇ ਦੱਸਿਆ ਕਿ ਬਾਪੂ ਜਿਹੜਾ ਸੀ 5ਵੀਂ ਤਰੀਕ ਪਈ ਸੀ ਉੱਥੇ ਜਾ ਆਇਆ ਹੈ ਅਤੇ ਦੁਬਾਰਾ ਹੀ ਤਰੀਕ ਫਿਰ ਪੈ ਗਈ ਹੈ ਹੋਰ ਮੈਂ ਲਿਖ ਕੇ ਪੁੱਛਿਆ ਉਹਨੇ ਮੋਹਣੇ ਨੇ ਉਹ ਲਿਖ ਦਿੱਤਾ ਇਹ ਪਹਿਲੀ ਗੱਲ ਲਿਖ ਦਿੱਤੀ ਫਿਰ ਉਹਨੇ ਪੁੱਛਿਆ ਹੋਰ ਦੱਸ ਬੇਬੇ ਹੋਰ ਕੀ ਲਿਖਣਾ ਹੈ ਦੀਪੋ ਦੇ ਪ੍ਰਾਹੁਣੇ ਦਾ ਅਜੇ ਤੱਕ ਕੋਈ ਪਤਾ ਨਹੀਂ ਕਿੱਥੇ ਗਿਆ ਦੀਪੋ ਬੱਚਿਓ ਹਰਕੌਰ ਦੀ ਧੀ ਹੈ ਪ੍ਰਾਹੁਣਾ ਉਹਦਾ ਘਰ ਵਾਲਾ ਸੋ ਦੀਪੋ ਦਾ ਜਿਹੜਾ ਪ੍ਰਾਹੁਣਾ ਉਹ ਗੁੰਮ ਹੋਇਆ ਹੋਇਆ ਹੈ ਉਹ ਕਹਿੰਦੀ ਹਜੇ ਤੱਕ ਉਹਦਾ ਕੁਛ ਪਤਾ ਨਹੀਂ ਚੱਲਿਆ ਕਿੱਥੇ ਹੈ ਕਿੱਥੇ ਨਹੀਂ ਉਹ ਵੀ ਗੌਰ ਕਰਕੇ ਉੱਧਰੋਂ ਥੌ ਪਤਾ ਕੱਢੇ ਉਹ ਕਹਿੰਦੀ ਜੇ ਉਹ ਵੀ ਉੱਧਰ ਧਿਆਨ ਰੱਖੇ ਕਿ ਕਿਤੇ ਉਹਦਾ ਪ੍ਰਾਹੁਣਾ ਉੱਧਰ ਤਾਂ ਨਹੀਂ ਕਿਸੇ ਪਾਸੇ ਚਲਾ ਗਿਆ ਉਹਦਾ ਵੀ ਧਿਆਨ ਰੱਖੇ ਬੂਰੀ ਮੈਸ ਐਤਕੀ ਤੂੰ ਗਈ ਹੈ ਬੂਰੀ ਮੱਝ ਜਿਹੜੀ ਦੁੱਧ ਦੇਣ ਵਾਲੀ ਸੀ ਹੁਣ ਉਹ ਦੁੱਧ ਨਹੀਂ ਦੇ ਰਹੀ ਹੈ ਨਾਲੇ ਉਹਦੀ ਪੂੰਛ ਨੂੰ ਬਾਂਹਣੀ ਲੱਗ ਗਈ ਹੈ ਇਹ ਬਾਂਹਣੀ ਵਿੱਚੋਂ ਇੱਕ ਬਿਮਾਰੀ ਹੁੰਦੀ ਹੈ ਅਤੇ ਉਹਦੀ ਪੂੰਛ ਨੂੰ ਬਾਂਹਣੀ ਲੱਗ ਗਈ ਹੈ ਪਰ ਹੁਣ ਠੀਕ ਹੈ ਪੂੰਛ ਵੱਢ ਕੇ ਮੈਂ ਇਸ ਦੀ ਕਦਰ ਵੀ ਅੱਧੀ ਰਹਿ ਗਈ ਹੈ ਕਿਉਂਕਿ ਬਿਮਾਰੀ ਲੱਗ ਗਈ ਸੀ ਇਸ ਕਰਕੇ ਬੂਰੀ ਮੈਂ ਇਸ ਦੀ ਪੂੰਛ ਵੱਢਣੀ ਪਈ ਸੀ ਮੈਨੂੰ ਪਤਾ ਨਾ ਲੱਗਾ ਕਿ ਉਹ ਗੱਲ ਮੇਰੇ ਨਾਲ ਕੀਤੀ ਸੀ ਜਾਂ ਲਿਖਣ ਲਈ ਕਹੀ ਸੀ ਪਰ ਮੈਂ ਲਿਖ ਹੀ ਦਿੱਤੀ ਸੋ ਹਰਕੌਰ ਨਾ ਇੱਦਾਂ ਨਹੀਂ ਲੱਗ ਰਿਹਾ ਜਿਵੇਂ ਚਿੱਠੀ ਲਿਖਾ ਰਹੀ ਹੁੰਦੀ ਹੈ ਉਹ ਬਸ ਆਪਣੇ ਦਿਲ ਦੀਆਂ ਗੱਲਾਂ ਖੋਲ੍ਹ ਖੋਲ੍ਹ ਕੇ ਕਹੀ ਜਾ ਰਹੀ ਹੈ ਨਾਰੇ ਬਲਦ ਦਾ ਕੰਨ ਮਤਾੜਿਆ ਗਿਆ ਬਲਦ ਬੱਚਿਓ ਫੋਟੋ ਦੇ ਉੱਪਰ ਦਿਖਾਇਆ ਗਿਆ ਹੈ ਇੱਕੇ ਨੀਚੇ ਵਿੱਚ ਵੱਛਾ ਦਿਖਾਇਆ ਗਿਆ ਹੈ ਫਿਰ ਸਭ ਤੋਂ ਨੀਚੇ ਮੱਝ ਦਿਖਾਈ ਗਈ ਹੈ ਸੋ ਕਹਿੰਦੇ ਨਾਰੇ ਬਲਦ ਦਾ ਕੰਨ ਮਤਾੜਿਆ ਗਿਆ ਹੈ ਇਹ ਵੀ ਇੱਕ ਬਿਮਾਰੀ ਹੈ ਜੇ ਪਤਾ ਹੁੰਦਾ ਬਾਰੂ ਨੂੰ ਨਾ ਵੇਚਦੇ ਹੁਣ ਇਹ ਬਾਰੂ ਕੌਣ ਹੈ ਬਾਰੂ ਇੱਥੇ ਵੱਛੇ ਨੂੰ ਕਿਹਾ ਗਿਆ ਅੱਗੇ ਆਏਗਾ ਕਹਾਣੀ ਵਿੱਚ ਕਿ ਬਾਰੂ ਕੌਣ ਸੀ ਬਾਰੂ ਵੱਛੇ ਨੂੰ ਕਿਹਾ ਗਿਆ ਪਰ ਵੇਚਦੇ ਵੀ ਕਿੱਦਾਂ ਨਾ ਹਾਲਾ ਜੋ ਦੇਣਾ ਸੀ ਸੋ ਉਹਨਾਂ ਨੂੰ ਬਾਰੂ ਨੂੰ ਬੱਚੇ ਨੂੰ ਵੇਚਣਾ ਪਿਆ ਕਿਉਂਕਿ ਉਹਨਾਂ ਨੇ ਕਰਜ਼ਾ ਦੇਣਾ ਸੀ ਹਾਲਾ ਹੁੰਦਾ ਉਹਨਾਂ ਨੇ ਕਰਜ਼ਾ ਦੇਣਾ ਸੀ ਖੇਤੀਆਂ ਦੀ ਜੈ ਖਾਣੀਆਂ ਐਤਕੀ ਪਾਣੀ ਨੇ ਮਾਰ ਲਈਆਂ ਇਸ ਵਾਰ ਖੇਤੀ ਵਧੀਆ ਨਹੀਂ ਹੋਈ ਸੀ ਕਿਉਂਕਿ ਪਾਣੀ ਜ਼ਿਆਦਾ ਪੈ ਗਿਆ ਸੀ ਸਾਰੀ ਫਸਲ ਖਰਾਬ ਹੋ ਗਈ ਕਾਲਜੇ 'ਚ ਰੁੱਗ ਭਰਦੇ ਗੋਡੇ ਗੋਡੇ ਪਾਣੀ ਦੇਖ ਕੇ ਖੇਤਾਂ ਦੇ ਉਹ ਲਗਾਤਾਰ ਬੋਲੀ ਗਈ ਸੋ ਆਪਣੇ ਖੇਤਾਂ ਵੱਲ ਦੇਖਦੀ ਹੋਈ ਉਹਨੂੰ ਬੜੀ ਤਕਲੀਫ ਹੋ ਰਹੀ ਸੀ ਕਿ ਗੋਡੇ ਗੋਡੇ ਪਾਣੀ ਵਿੱਚ ਸਾਰੀ ਫਸਲ ਖਰਾਬ ਹੋ ਗਈ ਹੈ ਇਹ ਬਾਰੂ ਕੌਣ ਹੋਇਆ ਮੈਂ ਪੁੱਛਿਆ ਸੋ ਉਸਨੇ ਕਿਹਾ ਕਿ ਬਾਰੂ ਕੌਣ ਹੈ ਪਤਾ ਨਹੀਂ ਕੋਈ ਘਰ ਦਾ ਮੈਂਬਰ ਹੈ ਇੱਦਾਂ ਹੀ ਲੱਗ ਰਿਹਾ ਸੀਗਾ ਆਪਣਾ ਵੱਛਾ ਸੀ ਪੁੱਤ ਘਰ ਦਾ ਪਾਲਿਆ ਹੋਇਆ ਮੈਂ ਚੰਦਰੇ ਨੂੰ ਸਾਰਾ ਸਾਰਾ ਦੁੱਧ ਛੱਡਦੀ ਰਹੀ ਮੁੰਡਾ ਕਹਿੰਦਾ ਵੇਚਣਾ ਨਹੀਂ ਬੜਾ ਸੋਹਣਾ ਬੈਡਕਾ ਨਿਕਲੂ ਬੈਡਕਾ ਮਤਲਬ ਵੱਡਾ ਹੋ ਕੇ ਵਧੀਆ ਬਲਦ ਬਣੂ ਉਸਦੀਆਂ ਮੇਲੇ ਤੋਂ ਲਿਆਂਦੀਆਂ ਘੁੰਘਰਾਲਾਂ ਅਤੇ ਨੱਥਾਂ ਅਜੇ ਬਹੂ ਦੇ ਸੰਦੂਕ 'ਚ ਜਿਉਂਦੀਆਂ ਤਿਉਂ ਪਈਆਂ ਨੇ ਇਹ ਪੁਰਾਣੇ ਜ਼ਮਾਨੇ ਵਿੱਚ ਬਲਦਾਂ ਨੂੰ ਬੜਾ ਸ਼ਿੰਗਾਰ ਕੇ ਰੱਖਦੇ ਸੀ ਉਹਦੇ ਗਲ ਵਿੱਚ ਘੁੰਘਰਾਲੀਆਂ ਪਾਈਆਂ ਹੁੰਦੀਆਂ ਸੀਗੀਆਂ ਅਤੇ ਉਹ ਕਹਿੰਦੇ ਵੀ ਉਹਦੇ ਵਾਸਤੇ ਜਿੰਨੇ ਵੀ ਘੁੰਗਰੂ ਵਗੈਰਾ ਲੈ ਕੇ ਆਏ ਸੀ ਉਹਦੀ ਨੱਥਾਂ ਲੈ ਕੇ ਆਏ ਸੀ ਉਹ ਸਾਰੀਆਂ ਅਜੇ ਪਈਆਂ ਹੋਈਆਂ ਨੇ ਹਜੇ ਤੱਕ ਉਹਨੂੰ ਪਾਉਣੀਆਂ ਨਸੀਬ ਵੀ ਨਹੀਂ ਹੋਈਆਂ
ਜਿੱਦਣ ਵਿਕ ਗਿਆ ਤੇਰੇ ਚਾਚੇ ਨੇ ਟੁੱਕ ਦੀ ਬੁਰਕ ਨਾ ਖਾਧੀ। ਸੋ ਚਾਚਾ ਹੋ ਗਿਆ ਹਰ ਕੌਰ ਦਾ ਘਰ ਵਾਲਾ। ਸੋ ਮੋਹਨ ਦਾ ਉਹ ਚਾਚਾ ਲੱਗਿਆ ਕਿਉਂਕਿ ਚਿੱਠੀ ਲਿਖਾ ਰਹੀ ਹੈ। ਉਹ ਕਹਿੰਦੀ ਜਦੋਂ ਤੋਂ ਅਸੀਂ ਉਸਨੂੰ ਵੇਚ ਦਿੱਤਾ ਹੈ ਤਾਂ ਤੇਰੇ ਚਾਚੇ ਨੇ ਬਹੁਤ ਅਫਸੋਸ ਹੋਇਆ, ਉਸਨੇ ਰੋਟੀ ਨਹੀਂ ਖਾਧੀ, ਥੰਮਲੇ ਨਾਲ ਲੱਗ ਕੇ ਬੈਠਾ ਰਿਹਾ ਸਾਰਾ ਦਿਨ ਨੀਵੀਂ ਪਾ ਕੇ। ਸੋ ਸਾਰਾ ਦਿਨ ਉਹ ਨੀਵੀਂ ਪਾ ਕੇ ਬੈਠਾ ਰਿਹਾ ਜਿਵੇਂ ਉਹ ਬਿਮਾਰ ਹੋ ਗਿਆ ਹੁੰਦਾ ਹੈ ਜਦ ਤੋਂ ਅਸੀਂ ਬੱਚੇ ਨੂੰ ਵੇਚਿਆ ਹੈ। ਹੋਰ ਕੀ ਲਿਖਾਂ ਚਾਚੀ, ਮੈਂ ਕੁਵੇਲਾ ਹੁੰਦਾ ਦੇਖ ਕੇ ਕਿਹਾ। ਉਹ ਕਹਿੰਦਾ ਚਾਚੀ ਹੁਣ ਅੱਗੇ ਦੱਸ ਹੋਰ ਕੀ ਲਿਖਾਂ। ਹੋਰ ਲਿਖਦੇ ਬਈ ਪੁੱਤ ਬਈ ਕਰਤਾਰੋ ਦੇ ਘਰ ਕਾਕਾ ਹੋ ਕੇ ਗੁਜ਼ਰ ਗਿਆ। ਹੁਣ ਇਹ ਕਰਤਾਰੋ ਜਾਗਰ ਦੀ ਘਰ ਵਾਲੀ ਹੈ ਜੋ ਅੰਦਰ ਕਰਾ ਰਹੀ ਸੀ। ਸੋ ਉਹਦੇ ਘਰੇ ਇੱਕ ਮੁੰਡਾ ਹੋਇਆ ਸੀ, ਗੁਜ਼ਰ ਗਿਆ, ਉਹ ਮਰ ਗਿਆ ਹੈ। ਕਰਤਾਰੋ ਮੰਜੇ 'ਤੇ ਮਰਨ ਵਾਲੀ ਪਈ ਹੈ ਅਤੇ ਕਰਤਾਰੋ ਦਾ ਹੀ ਬਹੁਤ ਬੁਰਾ ਹਾਲ ਹੈ, ਬਿਮਾਰ ਹੈ। ਜਲਦੀ ਤੋਂ ਜਲਦੀ ਸਾਹਿਬ ਨੂੰ ਕਹਿ ਕੇ ਨਾਮ ਕਟਾਵੇ, ਚਿੱਠੀ ਨੂੰ ਤਾਰ ਸਮਝੇ। ਤਾਰ ਬੱਚੋ ਟੈਲੀਗ੍ਰਾਮ। ਉਹ ਕਹਿੰਦੀ ਹੁਣ ਬਹੁਤ ਸਾਰੇ ਦੁੱਖ ਘਰ 'ਚ ਹੋ ਗਏ ਨੇ, ਸਾਤੋਂ ਇਕੱਲਿਆਂ ਬਰਦਾਸ਼ਤ ਨਹੀਂ ਹੁੰਦੇ, ਅਤੇ ਆਪਣੇ ਅਫਸਰ ਨੂੰ ਆਪਣੇ ਸਾਹਿਬ ਨੂੰ ਕਹਿ ਕੇ ਨਾਮ ਕਟਾ ਕੇ ਘਰੇ ਵਾਪਸ ਆ ਜੇ। ਮੈਂ ਸੁੰਨ ਹੋ ਗਿਆ। ਸੋ ਕਹਿੰਦਾ ਮੈਂ ਤਾਂ ਦੇਖਦੀ ਰਹਿ ਗਿਆ ਕਿ ਕਿੰਨੀ ਆਸ਼ਾਵਾਦੀ ਔਰਤ ਹੈ ਅਤੇ ਕਿੰਨੇ ਦੁੱਖ ਨੇ ਅਤੇ ਮੈਨੂੰ ਸਾਰੇ ਦੁੱਖ ਗਣਾਈ ਜਾ ਰਹੀ ਹੈ। ਕਿੰਨਾ ਸੋਹਣਾ ਸੀ ਗੋਬਲਾ ਜਿਹਾ ਮੇਰਾ ਪੁੱਤ, ਇੰਨ ਬਿੰਨ ਬਾਪ 'ਤੇ ਗਿਆ। ਉਹ ਕਹਿੰਦੀ ਕਿੰਨਾ ਪਿਆਰਾ ਪੁੱਤ ਸੀ ਜਿਹੜਾ, ਕਹਿੰਦੀ ਕਰਤਾਰੋ ਦੇ ਘਰ ਕਾਕਾ ਹੋਇਆ ਸੀ, ਬੜੀ ਪਿਆਰਾ ਸੀ, ਤਿੱਖਾ ਤਿੱਖਾ ਨੱਕ ਸੀ, ਚੌੜਾ ਮੱਥਾ ਸੀ ਅਤੇ ਭਰਮਾ ਚਿਹਰਾ, ਮੂੰਹ ਜਿਵੇਂ ਹੰਸੂ ਹੰਸੂ ਕਰਦਾ ਸੀ। ਜਦੋਂ ਦੀਵੇ ਚਾਨਣੇ ਮੈਂ ਦੇਖਿਆ ਇਉਂ ਲੱਗਿਆ ਜਿਵੇਂ ਮੇਰਾ ਪੁੱਤ ਆ ਗਿਆ ਹੋਵੇ ਫੌਜ 'ਚੋਂ ਛੁੱਟੀ ਲੈ ਕੇ। ਬੁੜੀ ਆਪੇ ਬੁੜਬੁੜਾਈ ਜਾ ਰਹੀ ਸੀ। ਸੋ ਬੁੜੀ ਉਸ ਬੱਚੇ ਦੀਆਂ, ਜਿਹੜਾ ਬੱਚਾ ਮਰ ਗਿਆ ਹੈ, ਉਹਦੀਆਂ ਗੱਲਾਂ ਕਰ ਰਹੀ ਹੈ। ਕਹਿੰਦੀ ਉਹ ਜਮਾਂ ਹੀ ਮੇਰੇ ਪੁੱਤ ਵਰਗਾ ਸੀ, ਕਹਿੰਦੀ ਉਹਨੂੰ ਦੇਖ ਕੇ ਲੱਗਦਾ ਸੀ ਜਿਵੇਂ ਮੇਰਾ ਪੁੱਤ ਫੌਜ 'ਚੋਂ ਛੁੱਟੀ ਲੈ ਕੇ ਆ ਗਿਆ ਹੋਵੇ। ਭਾਬੀ ਦੀ ਉਮਰ ਲੰਬੀ ਚਾਹੀਦੀ ਹੈ ਚਾਚੀ। ਸੋ ਗਮੋਨੇ ਨੇ ਕਿਹਾ ਕੋਈ ਗੱਲ ਨਹੀਂ, ਜੋ ਰੱਬ ਦੀ ਗੱਲ ਸੀ ਉਹ ਹੋ ਗਈ ਹੈ, ਪਰ ਸਾਨੂੰ ਭਾਬੀ ਦੀ ਉਮਰ ਲੰਬੀ ਚਾਹੀਦੀ ਹੈ। ਚਾਚੀ ਇਹਦਾ ਧਿਆਨ ਨਾਲ ਇਲਾਜ ਕਰਵਾਓ, ਨਾਲੇ ਜਿਉਂਦਾ ਰਹੇ ਸਾਡਾ ਬਾਈ, ਉਹਦੀ ਲਿਖੀ ਇੰਨੀ ਕੁ ਸੀ, ਮੈਂ ਦਿਲਾਸਾ ਦਿੰਦੇ ਕਿਹਾ। ਸੋ ਉਸਨੇ ਕਿਹਾ ਜੋ ਹੋਣਾ ਸੀ ਭਾਣਾ ਵਰਤ ਗਿਆ, ਤੁਸੀਂ ਹੁਣ ਭਾਬੀ ਦਾ ਧਿਆਨ ਰੱਖੋ, ਜੋ ਵੀ ਕੁਝ ਹੋਣਾ ਸੀ ਉਹ ਹੋ ਗਿਆ, ਮੈਂ ਹੌਸਲਾ ਦਿੰਦੇ ਕਿਹਾ। ਚਾਚੀ ਨੇ ਸਿਰ 'ਤੇ ਰੱਖੇ ਖੱਦਰ ਦੇ ਪਰਨੇ ਨਾਲ ਅੱਖਾਂ ਪੂੰਝੀਆਂ। ਖੱਦਰ ਇੱਕ ਬੱਚਾ ਖਾਦੀ ਦਾ ਹੁੰਦਾ ਕੱਪੜਾ, ਉਹ ਜਿਹੜਾ ਪਰਨਾ ਉਹਨੇ ਸਿਰ 'ਤੇ ਦੁਪੱਟਾ ਰੱਖਿਆ ਹੋਇਆ ਸੀ, ਉਹਦੇ ਨਾਲ ਅੱਖਾਂ ਪੂੰਝੀਆਂ ਕਿਉਂਕਿ ਉਸਨੂੰ ਪੋਤੇ ਦੀ ਯਾਦ ਆ ਗਈ ਸੀ ਅਤੇ ਉਹ ਰੋਣ ਲੱਗ ਪਈ ਸੀ। ਲਿਖਤਾ ਪੁੱਤ ਸਭ ਕੁਛ, ਚਾਚੀ ਨੇ ਕਿਹਾ। ਚਾਚੀ ਕਹਿੰਦੀ ਪੁੱਤ ਸਾਰਾ ਕੁਛ ਲਿਖਤਾ ਜਿੰਨੀਆਂ ਗੱਲਾਂ ਮੈਂ ਦੱਸੀਆਂ ਸੀ। ਆਹੋ ਚਾਚੀ, ਮੈਂ ਬੜੀ ਮੁਸ਼ਕਿਲ ਨਾਲ ਕਹਿ ਸਕਿਆ। ਸੋ ਹੁਣ ਮੋਹਨਾ ਦੀਆਂ ਵੀ ਅੱਖਾਂ 'ਚ ਹੰਝੂ ਆ ਗਏ ਕਿ ਚਾਚੀ ਨੂੰ ਕਿੰਨੇ ਦੁੱਖ ਨੇਗੇ। ਚੰਗਾ ਪੁੱਤ ਇੱਕ ਵਾਰੀ ਸਾਰੀ ਚਿੱਠੀ ਵਾਚ ਕੇ ਸੁਣਾ ਦੇ ਮੈਨੂੰ। ਉਹ ਕਹਿੰਦੀ ਚੰਗਾ, ਮੈਨੂੰ ਸਾਰੀ ਚਿੱਠੀ ਇੱਕ ਵਾਰੀ ਧਿਆਨ ਨਾਲ ਪੜ੍ਹ ਕੇ ਸੁਣਾ ਦੇ, ਕੋਈ ਭੁੱਲੀ ਚੁੱਕੀ ਗੱਲ ਚੇਤੇ ਆ ਜੂ, ਨਾਲੇ ਉਹਦੀਆਂ ਅੱਖਾਂ 'ਚ ਤਰਲਾ ਸੀ। ਉਹ ਮਿੰਨਤ ਜੀ ਕਰ ਰਹੀ ਹੈ ਸੀ, ਪੁੱਤ ਮੈਂ ਬਹੁਤ ਕੁਛ ਗੱਲਾਂ ਲਿਖਾਈਆਂ ਨੇ, ਸ਼ਾਇਦ ਕੋਈ ਦੁੱਖ ਲਿਖਣਾ ਭੁੱਲ ਨਾ ਗਈ ਹੋਵਾਂ, ਤੂੰ ਮੈਨੂੰ ਸਾਰੀ ਚਿੱਠੀ ਪੜ੍ਹ ਕੇ ਸੁਣਾ ਦੇ। ਮੈਂ ਸਾਰੀ ਚਿੱਠੀ ਪੜ੍ਹ ਕੇ ਸੁਣਾ ਦਿੱਤੀ। ਬਸ ਚਾਚੀ, ਮੈਂ ਐਡਰੈਸ ਲਿਖਦੇ ਲਿਖਦਿਆਂ ਪੁੱਛਿਆ। ਉਹ ਕਹਿੰਦਾ ਬਸ ਚਾਚੀ, ਹੋ ਗਿਆ ਸਾਰਾ ਕੁਛ, ਮੈਂ ਪਤਾ ਲਿਖ ਰਿਹਾ ਸੀ। ਅਤੇ ਅੱਗੋਂ ਚਾਚੀ ਕਹਿੰਦੀ ਬਸ ਪੁੱਤ, ਲਿਖਦੇ ਬਾਕੀ ਸਭ ਸੁੱਖ ਸਾਂਦ ਹੈ। ਸੋ ਬੱਚੇ, ਉਹ ਸੁੱਖ ਸਾਂਦ ਵਿੱਚ ਹੋਰ ਕੀ ਚੀਜ਼ ਰਹਿ ਗਈ ਸੀ? ਘਰ 'ਚ ਕਿੰਨੇ ਦੁੱਖ ਸੀ ਇਹਨਾਂ ਨੂੰ, ਪਰ ਇੱਥੇ ਸਾਰਾ ਸਾਨੂੰ ਪਤਾ ਲੱਗਦਾ ਹੈ ਕਿ ਹਰ ਕੌਰ ਕਿੰਨੀ ਆਸ਼ਾਵਾਦੀ ਔਰ ਕਿੰਨੀ ਤਗੜੀ ਸੀਗੀ ਕਿ ਉਹਨੂੰ ਇੰਨੇ ਦੁੱਖਾਂ ਦੇ ਬਾਵਜੂਦ ਵੀ ਉਹ ਅਖੀਰ ਵਿੱਚ ਕੀ ਕਹਿੰਦੀ ਹੈ, ਬਾਕੀ ਸਭ ਠੀਕ ਠਾਕ ਹੈ, ਜਦਕਿ ਸਾਰੇ ਦੁੱਖਾਂ ਵਿੱਚ ਕੁਝ ਵੀ ਠੀਕ ਠਾਕ ਨਹੀਂ ਸੀ। ਬੁੜੀ ਦੀ ਗੱਲ ਸੁਣ ਕੇ ਮੇਰੀ ਹੱਥੋਂ ਕਲਮ ਡਿੱਗ ਪਈ। ਸੋ ਤਾਂ ਹੈਰਾਨ ਹੀ ਹੋ ਗਿਆ ਮੋਹਨਾ ਕਿ ਵੀ ਹਜੇ ਬੁੜੀ ਕਹਿ ਰਹੀ ਹੈ ਕਿ ਸਭ ਕੁਝ ਠੀਕ ਠਾਕ ਹੈ, ਪਰ ਜਦਕਿ ਕੁਝ ਵੀ ਠੀਕ ਠਾਕ ਨਹੀਂ ਸੀ, ਉਸਨੂੰ ਤਾਂ ਬਹੁਤ ਸਾਰੇ ਦੁੱਖ ਸੀ। ਇਹਨਾਂ ਦੁੱਖਾਂ ਕਰਕੇ ਉਹ ਚਾਹੁੰਦੀ ਸੀ ਕਿ ਉਹਦਾ ਪੁੱਤ ਫੌਜ ਵਿੱਚੋਂ ਆਪਣਾ ਨਾਮ ਕਟਾ ਕੇ ਆ ਜਾਵੇ। ਬੱਚੋ, ਇਸ ਦੇ ਆਧਾਰ 'ਤੇ ਮੈਂ ਤੁਹਾਨੂੰ ਵਰਕਸ਼ੀਟ ਦਿੱਤੀ ਹੈ ਜਿਹੜੀ ਤੁਸੀਂ ਕਰੋਗੇ, ਅਤੇ ਆਪਾਂ ਅਗਲੀ ਕਲਾਸ ਵਿੱਚ ਇਸ ਨੂੰ ਡਿਸਕਸ ਕਰਾਂਗੇ। ਧੰਨਵਾਦ।